ਪਿਛਲੇ ਕਈ ਦਿਨਾਂ ਤੋਂ ਪਨਬੱਸ ਮੁਲਾਜ਼ਮਾਂ ਵੱਲੋਂ ਸਰਕਾਰ ਖਿਲਾਫ਼ ਰੋਸ ਮਾਰਚ ਕੀਤਾ ਜਾ ਰਿਹਾ ਅਤੇ ਇਸ ਹੜਤਾਲ ਦੇ ਦੂਜੇ ਦਿਨ ਵੀ ਪੰਜਾਬ ਭਰ 'ਚ ਇਸ ਦਾ ਅਸਰ ਵੇਖਣ ਨੂੰ ਮਿਲਿਆ। ਗੱਲ ਕਰਦੇ ਹਾਂ ਗੁਰਦਾਸਪੁਰ ਦੇ ਹਲਕੇ ਦੀਨਾਨਗਰ ਦੀ, ਜਿੱਥੇ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਖਿਲਾਫ਼ ਨਾਅਰੇਬਾਜ਼ੀ ਕੀਤੀ। ਮੁਲਾਜ਼ਮਾਂ ਨੇ ਇਸ ਪ੍ਰਦਰਸ਼ਨ ਨੂੰ ਵੇਖਦਿਆਂ ਹੋਇਆਂ ਸਥਾਨਕ DSP ਵੀ ਧਰਨੇ ਵਾਲੀ ਥਾਂ 'ਤੇ ਪਹੁੰਚੇ, ਜਿੱਥੇ ਉਹਨਾਂ ਨੇ ਪ੍ਰਦਰਸ਼ਨਕਾਰੀਆਂ ਨੂੰ ਭਰੋਸਾ ਦਿੱਤਾ ਕਿ 26 ਜੁਲਾਈ ਨੂੰ ਉਹ ਕੈਬਨਿਟ ਟਰਾਂਸਪੋਰਟ ਮੰਤਰੀ ਦੇ ਨਾਲ ਉਹਨਾਂ ਦੀ ਮੁਲਾਕਾਤ ਕਰਵਾਉਣਗੇ, ਜਿਸ ਤੋਂ ਬਾਅਦ ਪਨਬੱਸ ਮੁਲਾਜ਼ਮਾਂ ਨੇ ਧਰਨਾ ਖਤਮ ਕਰ ਦਿੱਤਾ। ਇਹਨਾਂ ਦੀ ਮੰਗ ਸੀ, ਮੇਰੀ ਸਵੇਰੇ ਵੀ ਇਹਨਾਂ ਦੇ ਮੈਂਬਰ 'ਚ ਉਹਨਾਂ ਨਾਲ ਮੀਟਿੰਗ ਹੋਈ ਆ। ਇਹਨਾਂ ਦੀ ਮੁੱਖ ਮੰਗ ਇਹ ਸੀਗੀ ਕਿ ਸਾਡੀ ਜਿਹੜੀ ਆ ਮੰਤਰੀ ਸਾਹਿਬ ਨਾਲ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਜਿਹੜੀ ਸਾਡੀ ਮੀਟਿੰਗ ਕਰਾਈ ਜਾਵੇ। ਫਿਰ ਮੈਂ ਉਹਨਾਂ ਨਾਲ ਗੱਲ ਕੀਤੀ ਆ ਤਾਂ ਉਹਨਾਂ ਨੇ ਇਸ ਚੀਜ਼ ਨੂੰ ਮੰਨ ਲਿਆ। ਉਹਨਾਂ ਨੇ ਇਹਨਾਂ ਨੂੰ 26 ਤਰੀਕ 11 ਵਜੇ ਦਾ ਟਾਈਮ ਚੰਡੀਗੜ੍ਹ ਦਾ ਦਿੱਤਾ ਅਤੇ ਅਸੀਂ ਇਹਨਾਂ ਨੂੰ ਕਹਿਤਾ ਜਿਹੜੇ ਤੁਹਾਡੇ 5-7 ਬੰਦੇ ਜਿਹੜੇ ਮੈਂਬਰ ਨੇ, ਪ੍ਰਧਾਨ ਜੋ ਵੀ ਹੈਗੇ ਆ, ਉਹ ਜਾ ਕੇ ਉਹਨਾਂ ਨਾਲ ਮੀਟਿੰਗ ਕਰ ਸਕਦੇ। ਸਾਨੂੰ ਪ੍ਰਸ਼ਾਸਨ ਵੱਲੋਂ ਭਰੋਸਾ ਦਿੱਤਾ ਗਿਆ, ਮੀਟਿੰਗ ਦੀ ਕਾਲ ਦਿੱਤੀ ਗਈ ਹੈ ਕਿ ਮੀਟਿੰਗ 26 ਤਰੀਕ ਨੂੰ 11 ਵਜੇ ਮੀਟਿੰਗ ਕਰਾਈ ਜਾਏਗੀ। ਇਸ ਕਰਕੇ ਅਸੀਂ ਅੱਜ ਦਾ ਜਿਹੜਾ ਧਰਨਾ ਵਾ, 2-4 ਸਾਡੇ ਬੁਲਾਰੇ ਰਹਿ ਗਏ, ਉਹ ਬੁਲਾ ਕੇ ਅਸੀਂ ਇੱਥੋਂ ਹੀ ਸਮਾਪਤ ਕਰਾਂਗੇ, ਧਰਨਾ ਸਮਾਪਤ ਕਰਾਂਗੇ। ਬਾਕੀ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਕਹਾਂਗੇ ਕਿ ਇੱਕ ਅਧਿਕਾਰੀ ਨਾਲ ਵੀ ਲਗਾਇਆ ਜਾਵੇ ਸਾਡੀ ਉਸ ਮੀਟਿੰਗ ਦੇ ਵਿੱਚ, ਜਿਹੜਾ ਸਾਨੂੰ ਮੀਟਿੰਗ ਕਰਵਾਵੇ, ਕਿਉਂਕਿ ਉੱਥੇ ਪਾਸ ਬਣਾਉਣਾ ਜਾਂ ਹੋਰ ਕੋਈ ਦਿੱਕਤਾਂ ਆਉਂਦੀਆਂ ਨੇ, ਉਹ ਦਿੱਕਤਾਂ ਇਹ ਪ੍ਰਸ਼ਾਸਨ ਨੇ ਦੇਖਣਾ ਵਾ ਕਿਸ ਤਰੀਕੇ ਨਾਲ ਕਰਨਾ ਜੀ।